ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਮਨਪ੍ਰੀਤ ਕੌਰ ਦੰਦੀਵਾਲ ਸਤਿ ਸ਼੍ਰੀ ਅਕਾਲ ਜੀ ਮੈਂ ਸਨੀਮਾਨ ਮੁਸਾਫਿਰ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਝੰਡਾਕਲਾਂ ਵਿਖੇ ਗੁਰਦੁਆਰਾ ਝੰਡਾ ਸਾਹਿਬ ਦੇ ਵਿੱਚ ਅੱਜ ਅਸੀਂ ਇੱਥੇ ਜਿਹੜਾ ਤੁਹਾਨੂੰ ਪੂਰੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ ਜਿਹੜੇ ਇੱਥੇ ਮਹੀਨਾਵਾਰ ਹਫ਼ਤਾਵਾਰ ਸਮਾਗਮ ਹੁੰਦੇ ਜਾਂ ਸਾਲਾਨਾ ਸਮਾਗਮ ਬਾਰੇ ਜਾਣਕਾਰੀ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੇ ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਦੁਆਰਾ ਝੰਡਾ ਸਾਹਿਬ ਪਾਤਸ਼ਾਹ ਜੀ ਦਸਵੀਂ ਜੋ ਕਿ ਪਵਿੱਤਰ ਧਰਤੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਕਮਲਾਂ ਦੀ ਸ਼ੋਭ ਪ੍ਰਾਪਤ ਧਰਤੀ ਹੈ ਗੁਰੂ ਸਾਹਿਬ ਜੀ ਤਲਵੰਡੀ ਸਾਬੋ ਤੋਂ ਜਦੋਂ ਚੱਲ ਕੇ ਬਾਬਾ ਪੀਰ ਬਲੈ ਸ਼ਾਹ ਜੀ ਇੱਥੇ ਠਹਿਰੇ ਹੋਏ ਸਨ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਮਹਾਰਾਜ ਨੂੰ ਯਾਦ ਕਰਿਆ ਕਰਦੇ ਸਨ ਔਰ ਜਿਹੜਾ ਤਲਵੰਡੀ ਸਾਬੋ ਨੂੰ ਰਸਤਾ ਜਾਂਦਾ ਉੱਤੇ ਉਹ ਪਾਣੀ ਦਾ ਛਿੜਕਾਅ ਕਰਨਾ ਸੰਗਤ ਨੇ ਪੁੱਛਣਾ ਵੀ ਪੀਰ ਜੀ ਇਹ ਤੁਸੀਂ ਕੀ ਕਰ ਰਹੇ ਹੋ ਤਾਂ ਪੀਰ ਜੀ ਨੇ ਕਹਿਣਾ ਵੀ ਇਸ ਰਸਤੇ 'ਚ ਮੇਰੇ ਰੰਗਲੇ ਮਾਹੀ ਨੇ ਇੱਥੇ ਆਉਣਾ ਹੈ ਤਾਂ ਉਹਨਾਂ ਦੀ ਪਿਆਰ ਦੀ ਬਹਿਬਲਤਾ ਨੂੰ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਆ ਕੇ ਦਰਸ਼ਨ ਦਿੱਤੇ ਇਹ ਛਾਉਣੀ ਨਿੰਗ ਸਿੰਘ ਬੁੱਢਾ ਦਲ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਦੇ ਜਿਹੜੇ ਸਰਪ੍ਰਸਤ ਜਥੇਦਾਰ ਹਨ ਉਹਨਾਂ ਦੀ ਰਹਿਨਮਾਈ ਹੇਠ ਚੱਲ ਰਹੀ ਹੈ ਦਾਸ ਇੱਥੇ ਸੇਵਾਦਾਰ ਹੈ ਜੋ ਕਿ 8-9 ਸਾਲਾਂ ਤੋਂ ਇੱਥੇ ਸੇਵਾ ਨਿਭਾ ਰਿਹਾ ਹੈ ਲੰਬੇ ਸਮੇਂ ਤੋਂ ਜਾਂ ਸੇਵਾ ਨਿਭਾ ਰਿਹਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਪਵਿੱਤਰ ਸਥਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਸੂਖ ਪਾਤਸ਼ਾਹ ਜੀ ਜਦੋਂ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਠਹਿਰੇ ਉਸ ਤੋਂ ਬਾਅਦ ਹਜ਼ੂਰ ਸਾਹਿਬ ਨੂੰ ਜਾਂਦੇ ਹੋਏ ਇੱਥੇ ਗੁਰੂ ਸਾਹਿਬ ਪਾਤਸ਼ਾਹ ਜੀ ਨੇ ਸਟੇਅ ਕੀਤਾ ਔਰ ਨਾਲ ਸਿੰਘਾਂ ਨੇ ਵੀ ਬਾਬਾ ਬਲੈ ਸ਼ਾਹ ਜੀ ਜਿਹੜੇ ਬੜੇ ਮਹਾਂਪੁਰਖ ਸਨ ਬੜੀ ਸੇਵਾ ਭਾਵਨਾ ਵਾਲੀ ਸ਼ਖਸੀਅਤ ਸਨ ਉਹਨਾਂ ਦੇ ਹਿਰਦੇ ਵਿੱਚ ਹਰ ਵੇਲੇ ਜਿਹੜੀ ਗੁਰੂ ਦੀ ਤੜਫ ਸੀ ਔਰ ਉਸ ਤੜਫ ਨੂੰ ਦੇਖਦੇ ਹੋਏ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਸ ਪਵਿੱਤਰ ਸਥਾਨ 'ਤੇ ਉਹਨਾਂ ਨੂੰ ਦਰਸ਼ਨ ਦੇ ਕੇ ਉਹਨਾਂ ਦੀ ਘਾਲ ਕਮਾਈ ਨੂੰ ਸਫਲ ਕੀਤਾ ਔਰ ਸਾਰੀਆਂ ਸੰਗਤਾਂ ਜੋ ਅੱਜ ਬੜੇ ਪ੍ਰੇਮ ਸ਼ਰਧਾ ਦੇ ਭਾਵ ਨਾਲ ਬਹੁਤ ਬਹੁਤ ਦੂਰ ਤੋਂ ਆ ਕੇ ਨਤਮਸਤਕ ਹੁੰਦੀਆਂ ਹਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪਣੀਆਂ ਸਾਰੀਆਂ ਹੀ ਭਾਵਨਾਵਾਂ ਜੋ ਵੀ ਸ਼ਰਧਾ ਭਾਵਨਾ ਲੈ ਕੇ ਪਹੁੰਚਦਾ ਹੈ ਪੂਰੀਆਂ ਹੁੰਦੀਆਂ ਹਨ ਉਹਨਾਂ ਦੀ ਪੁੱਤਰ ਯਾਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਜੀ ਦੀ ਬੜੇ ਲੰਬੇ ਸਮੇਂ ਤੋਂ ਤਕਰੀਬਨ 70 ਸਾਲ ਤੋਂ ਜੋ ਸਾਡਾ ਸਾਲਾਨਾ ਸਮਾਗਮ ਹੈ 3 ਦਿਨ 6-7-8 ਨਵੰਬਰ ਨੂੰ ਦਿਨ ਰਾਤ ਭਾਰੀ ਧਾਰਮਿਕ ਦੁਆਰ ਸਜਾਏ ਜਾਂਦੇ ਹਨ ਔਰ ਬੜੇ ਮਹਾਨ ਸਿੱਖ ਕੌਮ ਦੀਆਂ ਸ਼ਖਸੀਅਤਾਂ ਜੋ ਗਿਆਨਵਾਨ ਢਾਡੀ ਜਥੇ ਕੁਇਸ਼ਰੀ ਜਥੇ ਕੀਰਤਨੀ ਜਥੇ ਹੋਰ ਵੀ ਜੋ ਉੱਚਕੋਟੀ ਦੇ ਪ੍ਰਚਾਰਕ ਹਨ ਇੱਥੇ ਪਹੁੰਚਦੇ ਹਨ ਸਟੇਜ 'ਤੇ ਪਹੁੰਚ ਕੇ ਸੰਗਤਾਂ ਨੂੰ ਗੁਰੂ ਤਿਆਰ ਸਰਵਣ ਕਰਾ ਕੇ ਨਿਹਾਲ ਕਰਦੇ ਹਨ ਔਰ ਬੜੇ ਹੀ ਲੰਬੇ ਸਮੇਂ ਤੋਂ ਸਾਡੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਦੀ ਸੇਵਾ ਬਾਬਾ ਚੇਤ ਸਿੰਘ ਜੀ ਮਹਾਂਪੁਰਖ ਸਨ ਉਦੋਂ ਬਾਅਦ ਬਾਬਾ ਸੰਤਾ ਸਿੰਘ ਜੀ ਹੁਣ ਮੌਜੂਦਾ ਜੋ ਹਨ ਬਾਬਾ ਬਲਵੀਰ ਸਿੰਘ ਜੀ ਸਿੰਘ ਸਾਹਿਬ ਉਹਨਾਂ ਦੀ ਰਹਿਨਮਾਈ 'ਤੇ ਸਾਡੇ ਜੋ ਮੁੱਖ ਸੇਵਾਦਾਰ ਪਹਿਲਾਂ ਜਿਨ੍ਹਾਂ ਨੇ ਬੇਨਤੀ ਕੀਤੀ ਹੈ ਬਾਬਾ ਮੇਜਰ ਸਿੰਘ ਜੀ ਮੁਖਿਆਰਿਆ ਬੁੱਢਾ ਦਲ ਨੰਬਰਦਾਰ ਸਾਰੇ ਹੀ ਬੜੇ ਪ੍ਰੇਮ ਸ਼ਰਧਾ ਭਾਵ ਨਾਲ ਸੰਗਤਾਂ ਨੂੰ ਸੇਵਾ ਨਿਭਾ ਰਹੀਆਂ ਹਨ ਅਸੀਂ ਸਾਰੇ ਹੀ ਸੰਗਤ ਵੱਲੋਂ ਚੈਨਲ ਨੂੰ ਜੀ ਆਇਆਂ ਆਖਦੇ ਹਾਂ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਚਰਨਾਂ 'ਚ ਪਹੁੰਚ ਕੇ ਇਸ ਪਵਿੱਤਰ ਸਥਾਨ ਦਾ ਥਾਂ ਥਾਂ 'ਤੇ ਪ੍ਰਚਾਰ ਕੀਤਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਜੋ ਅੱਜ ਗੁਰਦੁਆਰਾ ਪਾਤਸ਼ਾਹੀ ਦਸਵੀਂ ਝੰਡਾ ਸਾਹਿਬ ਵਿਖੇ ਜਿਸ ਨੂੰ ਝੰਡਾ ਕਲਾਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਅਤੇ ਫੱਕਰ ਝੰਡਾ ਸਾਹਿਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਜੋ ਇੱਥੇ ਇਸ ਜਗ੍ਹਾ ਦੇ ਵਿੱਚ ਪੀਰ ਬਾਬਾ ਬਲੈਸ਼ ਸ਼ਾਹ ਜੀ ਜੋ ਇੱਥੇ ਹੋਏ ਨੇ, ਜੋ ਉਹਨਾਂ ਨੇ ਜੋ ਇੱਥੇ ਬੀਆਬਾਨ ਜੰਗਲ ਹੁੰਦਾ ਸੀ ਤਾਂ ਉਸ ਜੰਗਲ ਦੇ ਵਿੱਚ ਰਹਿੰਦੇ ਸੀ ਔਰ ਇਸ ਜਗ੍ਹਾ ਨੂੰ ਉਹ ਤਕਰੀਬਨ ਨੂਰੇ ਮਾਹੀ ਦੀ ਆਉਣ ਦੀ ਉਡੀਕ ਦੇ ਵਿੱਚ ਉਹ ਸਫਾਈ ਕਰਦੇ ਹੁੰਦੇ ਤਾਂ ਬੜੇ ਕਹਿੰਦੇ ਕਿ ਇੱਕ ਝੱਲਾ ਫਕੀਰ ਇਸ ਚੀਜ਼ ਨੂੰ ਵੀ ਸਫਾਈ ਕਰ ਰਿਹਾ। ਉਹਨਾਂ ਨੂੰ ਪਤਾ ਸੀ, ਅੰਤਰਜਾਮੀ ਸੀ ਵੀ ਇੱਥੇ ਨੂਰੇ ਮਾਹੀ ਨੇ ਆਉਣਾ। ਤਾਂ ਜਦੋਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਪਰ ਪਹੁੰਚੇ ਜੰਗਾਂ ਯੁੱਧਾਂ ਤੋਂ ਬਾਅਦ, ਤਾਂ ਉਹਨਾਂ ਨੇ ਤਕਰੀਬਨ ਇਸ ਫਰਿਆਦ ਸੁਣੀ ਪੀਰ ਬਾਬਾ ਬਲੈਸ਼ ਸ਼ਾਹ ਜੀ, ਜੋ ਇੱਥੇ ਬਾਬਾ ਜੀ ਦੀ ਅਰਦਾਸ ਔਰ ਉਹਨਾਂ ਦੇ ਨਾਲ ਜੁੜੇ, ਤਾਂ ਤਕਰੀਬਨ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਆਉਣਾ ਹੋਇਆ। ਤਾਂ ਇਹ ਧਰਤੀ ਪੀਰ ਬਾਬਾ ਬਲੈਸ਼ ਸ਼ਾਹ ਔਰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਔਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਝੰਡਾ ਕਲਾਂ ਦੇ ਨਾਂ ਨਾਲ ਜਾਣਿਆ ਜਾਂਦਾ। ਇਹ ਕਿੰਨੇ ਸਮੇਂ ਦੀ ਗੱਲ ਹੈ ਜੀ? ਇਹ ਤਕਰੀਬਨ ਬਹੁਤ ਹੀ ਪੁਰਾਤਨ ਸਮੇਂ, ਜਿਸ ਟਾਈਮ 'ਤੇ ਗੁਰੂ ਗੋਬਿੰਦ ਸਿੰਘ ਜੀ ਔਰ ਇਸ ਗੁਰਤਾ ਗੱਦੀ ਦੇ ਅੰਦਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਦਸਵੀਂ ਗ੍ਰੰਥ ਦੀ ਸਿਰਜਣਾ ਕੀਤੀ ਜੰਗਾਂ ਯੁੱਧਾਂ ਤੋਂ ਬਾਅਦ, ਉਸ ਤੋਂ ਬਾਅਦ ਦੀ ਗੱਲ ਆ। ਉਸ ਤੋਂ ਬਾਅਦ ਜਿਹੜੇ ਕਿ ਗੁਰੂ ਸਾਹਿਬ ਇੱਥੋਂ ਸਰਸਾ ਹੁੰਦੇ ਹੋਏ ਵੀ ਅੱਗੇ ਦਿੱਲੀ ਵੱਲ ਨੂੰ ਗਏ ਨੇ। ਇੱਥੇ ਪੀਰ ਬਾਬਾ ਜੀ ਦੀ ਵੀ ਮੰਨਤਾ ਹੁੰਦੀ ਹੈ? ਬਿਲਕੁਲ ਜੀ, ਬਿਲਕੁਲ। ਜਦੋਂ ਆਪਾਂ ਪਹਿਲੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਦਰਸ਼ਨ ਕਰਨ ਤੋਂ ਸਾਰੀ ਜੋ ਆਪਾਂ ਨੇ ਪੀਰ ਬਾਬਾ ਬਲੈਸ਼ ਸ਼ਾਹ ਜੀ ਦੀ ਨੀਚੇ ਜਗ੍ਹਾ ਬਣੀ ਹੋਈ ਹੈ, ਤਾਂ ਉੱਥੇ ਜਿਹੜੇ ਕਿ ਸੰਗਤ ਦਰਸ਼ਨ ਕਰਕੇ ਆਪਣੇ ਜਿਹੜੇ ਇੱਥੋਂ ਦੇ ਜਿਹੜੀ ਮਨ ਦੀਆਂ ਇੱਛਾ ਨੇ ਉਹ ਪੂਰੀਆਂ ਹੁੰਦੀਆਂ ਨੇ, ਮੁਰਾਦ ਪੂਰੀ ਹੁੰਦੀ ਹੈ, ਕਿਉਂਕਿ ਇੱਥੇ ਦੇਸ਼ਾਂ ਵਿਦੇਸ਼ਾਂ ਔਰ ਦੂਰੋਂ ਬਹੁਤ ਸੰਗਤ ਸ਼ਰਧਾ ਦੇ ਨਾਲ ਆਉਂਦੀ ਹੈ, ਅਤੇ ਜੋ ਸੰਗਤ ਦੀਆਂ ਜਿਹੜੀਆਂ ਮਨੋਕਾਮਨਾ ਨੇ ਉਹ ਪੂਰੀਆਂ ਹੁੰਦੀਆਂ ਨੇ। ਹਰ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜਾਂ ਕੋਈ ਸਪੈਸ਼ਲ ਕੋਈ ਹੈ? ਨਹੀਂ, ਜੋ ਮਨੋਕਾਮਨਾ ਨੇ ਉਹ ਤਕਰੀਬਨ ਜੋ ਆਪਦੀ ਸੱਚੀ ਮੁਰਾਦ ਦੇ ਨਾਲ ਮੰਗਦਾ ਹੈ ਤਾਂ ਉਹ ਹਰ ਇੱਕ ਦੀ ਪੂਰੀ ਹੁੰਦੀ ਹੈ। ਜੀ, ਬਹੁਤ ਬਹੁਤ ਧੰਨਵਾਦ। ਇੱਥੇ ਨਾ ਜੀ ਮਤਲਬ ਬਹੁਤ ਦੂਰ ਤੋਂ ਲੋਕ ਆਉਂਦੇ ਆ ਅਤੇ ਕਾਫੀ ਮਤਲਬ ਦੁਖੀ ਅਵਸਥਾ ਵਿੱਚ ਮੈਂ ਵੇਖਿਆ, ਨੋਟ ਕੀਤੇ ਆ ਅਤੇ ਮੰਨਿਆ ਗਿਆ। ਮੈਂ ਮਤਲਬ ਲੋਕਾਂ ਦੀ ਸਥਿਤੀ ਨੂੰ ਵੇਖ ਕੇ, ਕਾਫੀ ਪਾਵਰਫੁਲ ਸਥਾਨ ਹੈ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਇੱਥੇ ਕਾਰ ਸੇਵਾ ਵਾਲੇ ਬਾਬਾ ਜੀ ਬਚਨ ਸਿੰਘ ਜੀ, ਉਹਨਾਂ ਦੇ ਦੁਆਰਾ ਸੇਵਾ ਚੱਲ ਰਹੀ ਹੈ ਜੀ। ਔਰ ਪਹਿਲੇ ਇੱਥੇ ਆਪਣੇ ਸਰੋਵਰ ਸਾਹਿਬ ਦੀ ਸੇਵਾ ਚੱਲੀ, ਉਸ ਤੋਂ ਬਾਅਦ 'ਚ ਆਪਣੇ ਜੋੜਾ ਘਰ ਜਿਹੜਾ ਜੀ ਉਹ ਬਣਵਾਇਆ ਜੀ। ਔਰ ਜੋੜਾ ਘਰ ਬਣਾਉਣ ਤੋਂ ਬਾਅਦ 'ਚ ਆਪਣੇ ਦੀਵਾਨ ਹਾਲ ਜਿਹੜਾ ਜੀ ਉਹ ਬਹੁਤ ਵਧੀਆ ਵੱਡਾ ਹਾਲ ਬਣਾਇਆ ਜੀ। ਔਰ ਦਰਵਾਜ਼ੇ ਔਰ ਉਹਦੇ ਜਿਹੜੇ ਉੱਪਰ ਟੈਂਕੀ ਵੀ ਬਣੀ ਹੈ ਪਾਣੀ ਵਾਲੀ। ਔਰ ਉਸ ਤੋਂ ਬਾਅਦ 'ਚ ਬਾਹਰ ਇੰਟਰਲੋਕ ਟਾਈਲਾਂ ਜਿਹੜੀਆਂ ਉਹ ਲੱਗ ਰਹੀਆਂ ਹੈ ਅਤੇ ਕਾਰ ਸੇਵਾ ਜਿਹੜੇ ਬਾਬੇ ਕਰਵਾ ਰਹੇ ਹੁਣ ਅੱਗੇ ਸੇਵਾ ਦਾ ਹੈ ਵੀ ਜਾਂ ਤਾਂ ਲੰਗਰ ਹਾਲ ਦੀ ਚੱਲੇਗੀ ਜਾਂ ਗੁਰੂ ਘਰ ਦਾ ਜਿਹੜਾ ਦਰਬਾਰ ਸਾਹਿਬ ਦੁਆਰਾ ਉਹ ਯੋਜਨਾ ਚੱਲ ਰਹੀ ਹੈ। ਹਾਂਜੀ, ਉਹ ਯੋਜਨਾ ਚੱਲ ਰਹੀ ਹੈ ਜੀ। ਸੇਵਾ ਆਪਣਾ ਸਰਸੇ ਦੇ ਨੇੜੇ ਆਈ ਫਰਮਾਹੀ ਪਿੰਡ ਹੈ ਜੀ। ਹਾਂਜੀ। ਬਹੁਤ ਇੱਥੇ ਜੋ ਮੰਗੋ ਉਹੀ ਮਿਲਦਾ ਜੀ। ਹਾਂਜੀ, ਸੱਚੇ ਮਨ ਨਾਲ ਜੋ ਮੰਗ ਲਓਗੇ ਉਸ 'ਤੇ ਪੂਰਾ ਹੁੰਦਾ ਜੀ ਗੁਰੂ ਘਰ 'ਚ। ਪੰਜਾਬ ਤੋਂ ਇਲਾਵਾ ਹਰਿਆਣਾ ਆਸ ਪਾਸ ਤੋਂ ਵੀ ਲੋਕ ਬਹੁਤ ਆਉਂਦੇ? ਇੱਥੇ ਹਰਿਆਣਾ, ਰਾਜਸਥਾਨ, ਯੂਪੀ, ਪੰਜਾਬ ਬਹੁਤ ਸਟੇਟਾਂ ਤੋਂ ਆਉਂਦੇ ਜੀ। ਔਰ ਜੋ ਸ਼ਰਧਾ ਨਾਲ ਮੰਗਿਆ ਜਾਵੇ ਉਹ ਪੂਰਾ ਹੁੰਦਾ ਜੀ। ਜਿਹੜੀ ਇੱਥੇ ਆਉਣ ਵਾਲੀ ਸੰਗਤ ਹੈ ਜ਼ਿਆਦਾਤਰ ਸਿੱਖ ਧਰਮ ਨਾਲ ਰਿਲੇਟਡ ਹੁੰਦੀ ਹੈ ਜਾਂ ਮਤਲਬ ਬਾਕੀ ਦੂਜੇ ਧਰਮਾਂ ਨਾਲ ਵੀ ਹੈ ਜੀ? ਜਿਹੜਾ ਕੋਈ ਵੀ ਆ ਗਿਆ, ਹਿੰਦੂ ਆ ਗਿਆ, ਸਿੱਖ ਆ ਗਿਆ, ਸਭ ਧਰਮਾਂ ਦੇ ਇੱਥੇ ਆਉਂਦੇ। ਹਾਂਜੀ, ਔਰ ਸੇਵਾ ਵੀ ਕਰਦੇ, ਜਿੰਨੀ ਸ਼ਰਧਾ ਭਾਵਨਾ ਨਾਲ ਕੋਈ ਸੇਵਾ ਕਰਦਾ ਜੀ ਉਸ ਹਿਸਾਬ ਨਾਲ ਗੁਰੂ ਮਹਾਰਾਜ ਉੱਤੇ ਕਿਰਪਾ ਕਰਦੇ। ਜਿਵੇਂ ਆਪਾਂ ਇੱਥੇ ਦੇਖਿਆ ਜੀ, ਜਿਵੇਂ ਧਾਰਮਿਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਅਤੇ ਨਾਲ ਕਿ ਪੀਰ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈ। ਹਾਂਜੀ, ਆਪਸ ਵਿੱਚ ਤਾਲਮੇਲ ਦਾ ਮਾਹੌਲ ਬਿਲਕੁਲ ਮਤਲਬ ਕਿਸ ਤਰ੍ਹਾਂ? ਬਿਲਕੁਲ ਜੀ, ਇਹ ਜਦੋਂ ਦਸਵੇਂ ਪਾਤਸ਼ਾਹ ਇੱਧਰ ਆਏ ਸੀ ਅਤੇ ਪੀਰ ਬਾਬਾ ਬਲੈਸ਼ ਸ਼ਾਹ ਦੇ ਕਰਕੇ ਆਏ ਸੀ, ਇਹਨਾਂ ਨੂੰ ਦਰਸ਼ਨ ਦੇਣ ਆਏ ਸੀ, ਅਤੇ ਉਹ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਵੀ ਮੇਰੇ ਇੱਥੇ ਆਊਗਾ ਉੱਧਰ ਦਰਸ਼ਨ ਕਰਕੇ ਦਰਬਾਰ ਸਾਹਿਬ ਤੋਂ, ਫਿਰ ਪੀਰ ਬਾਬੇ ਦੇ ਜਿਹੜਾ
ਇੱਥੇ ਆਇਆ ਕਰੇਗਾ। ਮੈਂ ਲਾ ਗਿਆ 12-14 ਸਾਲ ਇੱਥੇ। ਅੱਛਾ ਜੀ, ਹਾਂਜੀ। ਕੀ ਮਤਲਬ ਜਿਹੜੇ ਆਪਣੇ ਵੱਲੋਂ ਕਾਰ ਸੇਵਾ ਵੱਲੋਂ ਕੀ ਉਹ ਸਾਰੀ ਕਰਵਾਈ ਗਈ ਇੱਥੇ? ਬਾਬਿਆਂ ਨੇ ਕਰਵਾਈ ਸਾਰੀ, ਜਮਾਨ ਹਾਲ ਸਾਰਾ ਉਹ, ਅਤੇ ਆਹ ਲੰਗਰ ਵੱਡਾ ਜਮਾਨ ਆ। ਅੱਛਾ ਜੀ, ਸਾਰੀ ਸੇਵਾ ਬਾਬਿਆਂ ਨੇ ਬਹੁਤ ਕਰ ਦਿੱਤੀ ਹੈ। ਅੱਗੇ ਹੋਰ ਕੀ ਯੋਜਨਾ ਬਣ ਰਹੀ ਹੈ, ਜਿਹੜੇ ਕਿ ਹੋਰ ਵੀ ਕਹਿੰਦੇ ਨੇ ਉਹ ਸਾਰੀ ਦੇ ਵਿੱਚ ਸੁਧਾਰ ਕੀਤੇ ਜਾਣਗੇ, ਨਵੀਆਂ ਇਮਾਰਤਾਂ ਬਣਨਗੀਆਂ, ਕੀ ਬਣਾਇਆ ਜਾ ਰਿਹਾ ਜੀ ਅੱਗੇ? ਕੀ ਬਾਈ, ਮੇਰੇ ਦਲਵਾਰ ਹੈ ਮੈਂ ਬਣਾਉਣ ਵਾਲਾ। ਅੱਛਾ ਜੀ, ਬੁਲਾਰੀ ਸੇਵਾ ਕਰਨੀ ਹੈ, ਮਤਲਬ ਘੱਟ ਹੀ ਹੁੰਦਾ ਸੇਵਾ, ਮਤਲਬ ਕਮਰੇ ਲਈ ਆਉਣਾ ਹੁੰਦਾ। ਅੱਛਾ ਜੀ, ਲੰਗਰ ਸੇਵਾ ਵਾਧੂ, ਚਾਹ ਪਾਣੀ ਸਭ ਕੁਝ ਵਾਧੂ ਚੱਲਦਾ ਜੀ। ਠੀਕ ਹੈ, ਧੰਨਵਾਦ ਬਾਈ। ਇਹ ਸਥਾਨ ਹੈ ਜਿਹੜਾ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਝੰਡਾ ਸਾਹਿਬ ਵਿਖੇ ਪੀਰ ਬਲੈ ਸ਼ਾਹ ਨੂੰ ਲੈਣ ਵਾਸਤੇ ਆਏ ਸੀ। ਪੀਰ ਬਲੈ ਸ਼ਾਹ, ਹਾਂ, ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਸ਼੍ਰੀ ਗੋਬਿੰਦ ਸਿੰਘ ਜੀ ਉਹਨੂੰ ਮਿਲਣ ਵਾਸਤੇ ਆਏ ਸੀ। ਫਿਰ ਉੱਥੇ ਉਹਨੇ ਜਾ ਕੇ ਸੰਗਤਾਂ ਨਾਲ ਵਿਚਾਰ ਵਟਾਂਦਰਾ ਕੀਤਾ। ਅੱਜ ਇੱਥੇ ਖੂਹ ਘੋੜਾ ਬਣਿਆ ਸੀ, ਇੱਥੇ ਬਿਲਕੁਲ ਧਰਤੀ ਦਾ ਪਾਣੀ ਬਿਲਕੁਲ ਮਾੜਾ ਸੀ। ਜਦੋਂ ਬੈਠੇ ਸੰਗਤ ਨੇ ਉਹਨਾਂ ਕਿਹਾ ਜੀ ਪਾਣੀ ਪਿਲਾਓ, ਤਾਂ ਪੀਰ ਬਲੈ ਸ਼ਾਹ ਜੀ ਕਹਿੰਦੇ ਪਾਣੀ ਪੀਣ ਵਾਲਾ ਨਹੀਂ ਹੈ, ਖਾਰਾ ਪਾਣੀ, ਕੌੜਾ ਪਾਣੀ ਹੈ, ਪਰ ਇਹ ਭਾਈ ਮਿੱਠਾ ਹੋਊਗਾ। ਉਹਨਾਂ ਡੋਰ ਭਰ ਕੇ ਲਿਆਉਂਦਾ, ਖੂਹ ਦਾ ਪਾਣੀ ਮਿੱਠਾ ਕੀਤਾ, ਜਿਹੜਾ ਉਹ ਖੂਹ ਹੈ ਉਹਦੇ ਲਈ ਸੀ, ਖੂਹ ਦਾ ਪਾਣੀ ਮਿੱਠਾ ਕੀਤਾ, ਸੰਗਤਾਂ ਨੂੰ ਉਪਦੇਸ਼ ਦਿੱਤਾ ਵੀ ਗੁਰੂ ਬਾਣੀ ਨਾਲ ਜੁੜੋ, ਅੰਦਰ ਛਕੋ ਅਤੇ ਗੁਰੂ ਵਾਲੇ ਬਣੋ। ਇਹ ਜਿਹੜੀ ਕਾਰ ਸੇਵਾ ਹੈ, ਇਹ ਬਾਬਾ ਹਰਬੰਸ ਸਿੰਘ ਜੀ, ਬਾਬਾ ਬਚਨ ਸਿੰਘ ਜੀ, ਮਹਾਂਪੁਰਸ਼ ਦਿੱਲੀ ਵਾਲੇ, ਬੰਗਲਾ ਸਾਹਿਬ ਵਾਲੇ, ਇਹ ਸੰਸਥਾ ਉਹਨਾਂ ਵੱਲੋਂ ਚੱਲ ਰਹੀ ਹੈ। ਅਤੇ ਬਾਬਾ ਚਰਨ ਸਿੰਘ ਤਲਵੰਡੀ ਸਾਹਿਬ, ਉਹਨਾਂ ਦੇ ਜਥੇਦਾਰ ਨਾਲ ਬਾਬਾ ਚਰਨਜੀਤ ਸਿੰਘ ਜੀ, ਇਹ 15 ਸਾਲ ਵਾਸਤੇ ਇਹ ਸਥਾਨ ਦੀ ਸੇਵਾ ਉਹਨਾਂ ਕੋਲ ਹੈ, ਕਾਰ ਸੇਵਾ ਵਾਲਿਆਂ ਕੋਲ। ਜੀ ਬਾਬਾ, ਜਿਹੜੀ ਪੂਰੀ ਜਿਹੜਾ ਪ੍ਰਬੰਧ ਚੱਲਦਾ ਹੈ ਉਹ ਇੱਕ ਸਾਂਝੀ ਕਮੇਟੀ ਬਣੀ ਹੋਈ ਹੈ ਜਾਂ ਆਪਸੀ ਤਾਲਮੇਲ ਬਣਿਆ ਹੋਇਆ? ਇਹ ਕਾਰ ਸੇਵਾ ਦੀ ਆਪਦੀ ਸੰਸਥਾ ਜੀ, ਹਾਂ, ਕਮੇਟੀ ਵਾਲਾ ਨਹੀਂ, ਕਮੇਟੀ ਨਾਲ ਕੋਈ ਮਤਲਬ ਨਹੀਂ। ਹਾਂਜੀ, ਉਹ ਛਾਉਣੀ ਹੈ, ਨਿੱਘਾਂ ਦੀ ਹੈ। ਅੱਛਾ ਜੀ, ਨਿੱਘਾਂ ਦੀ ਮਤਲਬ ਬਾਬਾ ਬਲਵੀਰ ਸਿੰਘ ਹੈ ਤਾਂ ਛਾਉਣੀ ਦਾ ਪ੍ਰਧਾਨ। ਠੀਕ ਹੈ, ਦਲਾਂ ਦਾ ਜਿਹਨਾਂ ਨਿੱਘਾਂ ਦੇ ਦਲਾਂ ਦਾ ਪ੍ਰਧਾਨ ਬਲਵੀਰ ਸਿੰਘ ਹੈ, ਉਹਨਾਂ ਨੇ ਇਹਨਾਂ ਨੂੰ ਕਾਰ ਸੇਵਾ ਵਾਲੇ ਨੂੰ ਯਾਰ ਸੇਵਾ ਦਿੱਤੀ ਹੈ ਵੀ ਸਾਡੇ ਜਿਹੜੇ ਸਥਾਨ ਹੈ ਇਹ ਢਹਿ ਚੁੱਕੇ ਨੇ, ਪੁਰਾਣੇ ਹੋ ਚੁੱਕੇ ਹੈ, ਇਹ ਬਿਲਡਿੰਗਾਂ ਸਾਨੂੰ ਨਵੀਆਂ ਬਣਾਈਆਂ ਜਾਣ। ਇਹ ਹੁਣ ਇਲਾਕੇ ਦੇ ਵਿੱਚ ਗੁਰਾਹੀ ਕਰਕੇ ਸੰਗਤ ਤੋਂ ਇੱਕ ਇੱਕ ਪੈਸਾ ਮੰਗ ਕੇ, ਇੱਕ ਇੱਕ ਰੁਪਈਆ ਮੰਗ ਕੇ ਇਹ ਗੁਰੂ ਘਰ ਦੀ ਸੇਵਾ ਕਰ ਰਹੇ ਆ, ਕਾਰ ਸੇਵਾ ਵਾਲੇ। ਤੁਸੀਂ ਕਿੰਨੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ? ਅਸੀਂ ਸੇਵਾ ਕਰਦੇ ਸਾਨੂੰ 12 ਸਾਲ ਹੋ ਗਏ ਜੀ ਕਾਰ ਸੇਵਾ 'ਚ। ਪੁਰਾਣੀਆਂ ਬਿਲਡਿੰਗਾਂ ਟਾਉਣੀਆਂ, ਨਵੀਆਂ ਬਣਾਉਣੀਆਂ, ਦੀਵਾਨ ਹਾਲ ਬਣਾਇਆ ਸਾਰੇ ਗੁਰੂ ਘਰ ਵਿੱਚ, ਇੰਟਰਲੋਕ ਟਾਇਲ ਲੱਗ ਰਹੀ ਹੈ, ਜੋੜਾ ਘਰ ਬਣਿਆ, ਬਾਥਰੂਮ ਬਣੇ ਆ, 5 ਕਮਰੇ ਦੇ ਐਸ਼ੀ ਬਣੇ ਆ, ਅਤੇ 230 ਫੁੱਟ ਲੰਬਾ ਸ਼ੈੱਡ ਬਣਿਆ ਡੰਗਰਾਂ ਵਾਸਤੇ, ਗੁਰਦੁਆਰੇ 4 ਦੁਆਰੀ ਬਣੀ ਹੈ। ਇੰਨੀ ਸੇਵਾ ਇਹ ਕਾਰ ਸੇਵਾ ਵਾਲੇ ਵਿਚਾਰੇ ਨੇ 5-4 ਸਾਲਾਂ ਵਿੱਚ ਕਰਾ ਦਿੱਤੀ ਹੈ। ਬਾਬਾ, ਜਿਹੜਾ ਮੁੱਖ ਸਮਾਗਮ ਹੁੰਦਾ ਉਹ ਮੱਸਿਆ ਵਾਲੇ ਦਿਨ ਹੁੰਦਾ ਜਾਂ? ਉਹ ਹੁੰਦਾ ਜੀ 21 ਵਾਈ 23 ਕੱਤਾ। ਬਾਬੇ ਗੁਰੂ ਸਿੰਘ ਜੀ ਨਾਂ ਤੇ 5 ਮੇਲੇ 1 ਮਹੀਨੇ ਚ ਪਹੁੰਚਾਉਂਦੇ ਆ, ਘੱਟੋ ਘੱਟ ਕੇ ਇੱਥੇ ਚੜਾਵਾ ਬਹੁਤ ਹੋ ਜਾਂਦਾ, ਬੜੀ ਸੰਗਤ ਆਉਂਦੀ ਹੈ ਤੜਕੇ 5 ਵਜੇ ਤੋਂ ਲੈ ਕੇ ਸੰਗਤ ਸ਼ਾਮ 7 ਵਜੇ ਤੱਕ ਆਈ ਜਾਂਦੀ ਹੈ। ਹਾਂਜੀ, 7 ਵਜੇ ਸਮਾਪਤੀ ਹੋ ਜਾਂਦੀ ਹੈ। ਧੰਨਵਾਦ। ਅਸੀਂ ਰਾਪੁਰ ਤੋਂ ਆਏ ਹਾਂ, ਮਾਖਾ ਰਾਪੁਰ, ਜ਼ਿਲ੍ਹਾ ਮਾਨਸਾ ਤੋਂ। ਇਹਦੇ ਪਿੱਛੇ ਤੁਸੀਂ ਖੜ੍ਹੇ ਹੋ ਅਤੇ ਖੂਹ ਸਥਿਤ ਹੈਗਾ, ਇਹਦੇ ਇਹਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ? ਇਹ ਮੰਨ ਲਓ ਜਦੋਂ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ ਅਤੇ ਉਹਨਾਂ ਨੇ ਪਾਣੀ ਮੰਗਿਆ ਸੀ ਬਾਬਾ ਬਲੈ ਸ਼ਾਹ ਜੀ ਤੋਂ, ਉਹਨਾਂ ਨੇ ਕਿਹਾ ਸੀ ਵੀ ਪਾਣੀ ਵੀ ਇੱਥੇ ਹੈ ਨਹੀਂ, ਖਾਰਾ ਪਾਣੀ ਆ, ਉਹ ਕਹਿੰਦੇ ਤੁਸੀਂ ਪਾਣੀ ਲੈ ਕੇ ਆਓ, ਤਾਂ ਬਾਬਾ ਬਲੈ ਸ਼ਾਹ ਜੀ ਇਹਦੇ ਖੂਹ ਤੋਂ ਪਾਣੀ ਲੈ ਕੇ ਗਏ ਸੀ ਅਤੇ ਇਹ ਖੂਹ ਦਾ ਪਾਣੀ ਮਿੱਠਾ ਹੋ ਗਿਆ ਸੀ ਉਦੋਂ ਦਾ ਗੁਰੂ ਘਰ। ਜਿਹੜਾ ਆਪਾਂ ਪਹਿਲਾਂ ਵੀ ਇਤਿਹਾਸ ਬਾਰੇ ਸੁਣਿਆ ਸੀ ਕਿ ਜਿਹੜੇ ਬਾਬਾ ਬਲੈ ਸ਼ਾਹ ਸੀਗੇ 12-13 ਸਾਲ ਉਹ ਉਹਨਾਂ ਨੇ ਸਫਾਈ ਕੀਤੀ, ਝਾੜੂ ਲਾਉਂਦੇ ਰਹੇ ਆ, ਲੋਕ ਤੁਸੀਂ ਦੱਸਿਆ ਸੀ ਪਹਿਲਾਂ ਕਿ ਮਜ਼ਾਕ ਕਰ ਦਿੰਦੇ ਸੀ ਉਹਨਾਂ ਨੂੰ, ਉਹਦੇ ਬਾਰੇ ਜਾਣਕਾਰੀ ਦਿਓ ਕੀ ਸੀਗਾ? ਵੀ ਇੱਥੇ ਇੱਕ ਕੱਚਾ ਰਸਤਾ ਜਾਂਦਾ ਸੀ, ਉੱਥੇ ਬਾਬਾ ਬਲੈ ਸ਼ਾਹ ਰੋਜ਼ ਝਾੜੂ ਲਾਉਂਦੇ ਸੀ, ਨਾਗ ਦੇ ਟਾਪ ਦੇ ਲੋਕ ਕਹਿੰਦੇ ਸੀ ਵੀ ਤੁਸੀਂ ਕਾਹਤੋਂ ਸਫਾਈ ਕਰਦੇ ਹੋ ਇਸ ਰਾਹ ਦੀ, ਉਹ ਕਹਿੰਦਾ ਹੁੰਦਾ ਸੀ ਮੇਰੇ ਗੁਰੂਆਂ ਨੇ ਆਉਣਾ, 10ਵੇਂ ਪਾਤਸ਼ਾਹ ਗੁਰੂਆਂ ਨੇ ਆਉਣਾ। ਫਿਰ ਉਸ ਤੋਂ ਬਾਅਦ ਕਾਫੀ ਟਾਈਮ ਬਾਅਦ ਵੀ
मान लो जो पंज प्यारे गुरु गोबिंद सिंह जा रहे थे तो उन्होंने होर रास्ता बनाया से, उन्होंने कहा कि पंज प्यारे ने भी आप रास्ते जाना, पर दसवें पातशाह ने खुद कहा कि इधर मेरी कोई इंतजार कर रहा है काफ़ी टाइम का, तो वो इधर की लंघ के गए थे इतने सरदूलगढ़ तलवंडी साहब तो बाद सरदूलगढ़ इतने रह के गए थे। हाँ उन्होंने हाँ पता से उन्होंने सारा कुछ, बाबा बलैशाह भी जाने जाने से आने गए। मैनू हो गए होने चार पाँच साल हो गए। अश्रद्धा बहुत आ क्योंकि पहला भी मान लो साढ़े बुजुर्ग भी आते जाते रहते। हाँ अजय हाँ सच्चे दिलों मन देना सब इच्छा पूरिया होंगे इतने हाँ बहुत मंगा ने। थैंक यू। अस इतों लोकली हाँ जी, तो पुराने साढ़े बुजुर्ग जो पिछों से आए चित्तौड़गढ़ तो ठाकुर महाराणा प्रताप बाबा जैमल फत्ता वो वंश के पिछों इतने झंडा साहब सू रहा हूँ 400 साल हो गए। तो श्री गुरु गोबिंद महाराज जी जो इतने आए साढ़े बजुर्गों ने वेख्या भी दर्शन भी किए उन्होंने, तो बड़ा पुराना धार्मिक जगह है झंडा साहब। पंज पीर ये भरा से अपने काकू मुड़े, ये पंज पीर भरा से बाबा पीर बलैश शाह, तो बाबा इलमी शाह, बाबा हुकमी शाह, बाबा बोतला, बाबा छैन शाह, वो तीन भरा कुश्तियाँ घुलते थे। तो जोड़े इन्हों के मामे से रेंदे चोटर रेंदे से इन्होंने आपसे मतलब भी लागबाजी हो गई जो गुरु गोबिंद सिंह महाराज जी इतने आए, तो पानी खूह तीन चार खूह चलते, एक पिछे खूह है उधर, एक खूह है एक उत्थे से पांच खूह चलते पिंड जिते पानी मिठा है नहीं झंडा साहब के। फिर इन्हें महाराज ने इतने बड़ा लाया, तो बैठे रहे तीन दिन आसन लाया कत्ते इक्की बाई तेई में, इतने पानी मिठा बनाया इन्होंने पतासे पाए अरदास की महाराज की, तो आ बोली साहब घर है जी मतलब पानी मिठा दी, तो वह पिछे हम उ घोड़ा बनया संतान ने गुरु गोबिंद सिंह महाराज ने उत्थे जो बंदा कोई इशनान करता मतलब शुक्रवार या शनिवार कदों भी तो फोड़े फिंसियाँ सही हो जाए। तो बस ये पुराने जेडे बाबा पीर बलैशा ने पुराने पंजे भरा कुश्तियाँ खुलते तीन इन्हों उतो ला साड़ी जो कबड्डी की है पीढ़ी उतो तुरी आँगी है। कबड्डी कोच हो? हाँ मैं कबड्डी कोच हाँ ठाकुर नीला सिंह राठौर पिंड झंडा कला अपना, तो साढ़े उस्ताद बलिंदर सिंह बिंदी जेडे इस नगर के बहुत ज़्यादा कबड्डी खेली, जे पीर से कुश्तियाँ खुलते से कबड्डी शुरू की अपनी इन्होंने अमृतसिया ने अपने बापू तारा सिंह, तो ये आए बापू हरी सिंह इन्होंने पाकिस्तान चो आए जो पिंड एकरा पिंड दोवरा पिंड उजड़ के बसया आया झंडा साहब, तो ये जो आए पाकिस्तान का रौला पाया फिर इतने आए कुश्तियाँ करवा लगे आ पिछे ना जमीन है, तो भलवान बिंदी तैयार होया पिंड नगर के सालाना समागम बारे ये जी कबड्डी का मेला जो बड़ा पुराने लगी तुर आ कम से कम जो मतलब इतने पंजाबी जो भी पाकिस्तान तो हिंदुस्तान से लोग आए हैं उदों का मेला कराई जाते हैं, पहले उत्थे मेले नहीं होंगे जी, फिर गुरु गोबिंद सिंह महाराज के आने के कारण वो याद में मेला करवाना शुरू करता उदों की कबड्डी तुरी आँदी है मेला, ये नर्सरी बन गई कबड्डी झंडा साहब हूँ इस टाइम, तो इतने फिर भलवान बिंदी होया उन्हें अगर आप चेले तैयार किए नाल सचैन हो गया भलवान चाफा वर्गे हो गए कलवंत वर्गे नीले वर्गे तो चेना हो गया बार कटाणी मुंडा जापी से नाल भोले वर्गे भलवान हो गए बहुत सारे कबड्डी खिलाड़ी बाकी कई नाज नहीं जानते सी उस बाद नवी पीढ़ी तैयार की अपन सेवा करने का मौका मिले जिस कबड्डी खिलाड़ी भलवान बिंदी दोनों जवाक हैप्पी हरजीत और नवे मुंडे निरंजन सिंह पंजाब पुलिस मुंडा परती है, तो करमा मुंडा सरपंचा का सी डैथ हो गई पिछले तीन चार साल गुजर बहुत वाइया मल तकड़ा रहा कनेडा खेल गया। बाबा बलैशाह का मेला जो तीन दिन चलता तो मैच भी तीन दिन चलते? हाँ हाँ जी मैच तीन दिन चलते मैच पहले कुश्तियाँ होंगे उदो ये आप फिर पहले खुलते इतने नहीं होंगे पासे सीडा खुल के आते बाकी जो जिमें पंजाबी आ गए इतने एक जी कबड्डी की कुश्ती की लहर चलाई है भलवान बिंदी और चलाई है बापू तारा सिंह अमृतसरी ने इतने बैठे परिवार बहुत व्डा उन्होंने आ 100-150 गला जमीन है पिछले उन्होंने, तो इन्होंने कुश्ती इतने करवानी शुरू की कुश्ती तो हौली हौली जवाक खेड लग गए वधिया। तो मेले जो कह रहे हो भी कबड्डी का जो समागम होंगे मेले के दौरान तीन दिन चलता है तो ये किन्ने समय तो चलता आ रहा है? ये जी जदों के अपने मतलब हो ही गए 40 दे साल के नेड़े 50 साल के नेड़े एक क्लब बनाए दशमेश क्लब बनाया ना झंडा साहब गुरु गोबिंद सिंह के नाते क्लब बना लिया, फिर हौली हौली जिमें नवे पुराने पछाड़ते जाते हैं तो नवे नवे मुंडे आई जाते अगे अगे क्लब चली जाता है, तो मालिक की कृपा पूरी हौली हौली करते करते उनका लखा हिसाब से गिनती होती प्लेयर बहुत थोड़े खेड के प्लेयर इतने आ गए दुनिया सब जो बड़े तकड़े प्लेयर सारे इतने खेड के गए हैं, तो बाकी हूँ फिर कत्ते मेला आई जाता हूँ 7-8 का मेला आता ਤੇ ਹੁਣ ਫਿਰ ਕਬੱਡੀ ਦੇ ਮੈਚ ਹੋਣਗੇ ਬਹੁਤ ਤਕੜੇ ਬਾਕੀ ਸਭ ਤੇ ਨੌਜਵਾਨਾਂ ਦੀ ਕੀ ਪ੍ਰਤੀਕਿਰਿਆ ਹੈ ਕਿ ਕਿਸ ਤਰੀਕੇ ਨਾਲ ਉਹ ਹਿੱਸਾ ਲੈ ਰਹੇ ਨੇ? ਉਹ ਜੇ ਸਾਡੇ ਪਿੰਡ ਨੂੰ ਕਬੱਡੀ ਦਾ ਜਨੂਨ ਹੀ ਨਾ ਸਾਰਾ ਝੰਡਾ ਸਾਹਿਬ ਕਬੱਡੀ 'ਚ ਭਾਵੇਂ ਕੋਈ ਪਲੇਅਰ ਬਣਿਆ ਜਾਂ ਨਹੀਂ ਬਣਿਆ ਸਾਰਾ ਪਿੰਡ ਹੀ ਕਬੱਡੀ ਖੇਡਦਾ, ਸਾਡੇ ਉਹ ਕੋਈ ਫੁੱਟਬਾਲ ਦੀ ਇੱਥੇ ਕੋਈ ਗੇਮ ਹੈ ਨਹੀਂ ਦੂਜੀ ਹੋ ਰਹਿ ਨਹੀਂ ਜਾਂ ਹੁਣ ਮੁੰਡੇ ਮਾੜੇ ਮਾੜੇ ਕ੍ਰਿਕਟ ਖੇਡਣ ਲੱਗੇ ਆ, ਅਤੇ ਕਬੱਡੀ ਨੂੰ ਸਹੀ ਸਾਰਾ ਪਿੰਡ ਹੀ ਝੰਡਾ ਸਾਹਿਬ ਫੋਲੋ ਕਰਦਾ, ਹਾਂ ਜਿਵੇਂ ਵੀ ਮਾਨਸਾ ਜ਼ਿਲ੍ਹੇ ਵਿੱਚ ਵੀ ਇੱਕ ਕਬੱਡੀ ਦਾ ਸਭ ਤੋਂ ਵੱਡਾ ਇਤਿਹਾਸਿਕ ਪਿੰਡ ਝੰਡਾ ਸਾਹਿਬ ਹੀ ਹੈ ਜਿੱਥੇ ਪਲੇਅਰ ਇੱਥੇ ਵੀ ਆਪਣੇ ਆਪ ਹੀ ਪੈਦਾ ਹੁੰਦੇ ਰਹਿੰਦੇ ਆ, ਐਡੇ ਐਡੇ ਨਿਕਲ ਕੇ ਜਵਾਕ ਮਤਲਬ ਵੀ
पांच साल का छः साल का बच्चा ग्राउंड जाना शुरू कर देता उतों दाब सीखी जाता है अपने आप ही अगर तैयार हो जाता है। बाकी जो सेवा हैगी साढ़े को जिन्नी भी हैगी है सू सिखाने मौका मिलता सिखाने बार अंदर टीमों भी लग जाने मुंडे तैयार करते हैं तो बाकी गुरु घर है जो कैंप लाने जो लंगर प्रशादा जो भी है जिन्ना सा टूरनामेंट होंगे इतने उन्हें सारे टूरनामेंट के तीन दिन लगातार गुरु घरों प्रशादा लंगर जो भी इतों चलता रहा सा उंज भी असं पिंड कैंप लाने जो तो साढ़ा प्रशादा इतों चलता है गुरु घर के बहुत मालक दी बाबे की कृपा है तो जिहड़ी चीज़ की लोड़ है घ्यो दुध जो भी सानूं लोड़ होंदी है वो सानूं पूरी होंदी सारी खुश जी बहुत बहुत धन्यवाद थैंक यू धन्यवाद। सो वाजीकॉम टीवी ਨਾਲ ਤੁਸੀਂ जुड़े हुए ਸੀ पूरा ਜਿਹੜਾ ਝੰਡਾ ਸਾਹਿਬ ਦੇ इतिहास बारे ਤੁਹਾਨੂੰ ਜਾਣੂ ਕਰਵਾਇਆ ਤੇ ਇਸੇ ਤਰ੍ਹਾਂ ਸਾਡੇ ਚੈਨਲ ਅੱਗੇ ਤੋਂ ਬਣ ਲਈ ਚੈਨਲ ਜਰੂਰ ਸਬਸਕ੍ਰਾਈਬ ਕਰੋ ਬਹੁਤ ਬਹੁਤ ਧੰਨਵਾਦ।